ਤੁਹਾਡੀ ਖਿਦਮਤ 'ਚ ਹਾਜ਼ਰ ਹੈ। ਅੱਜ ਮੇਰੇ ਨਾਲ ਸਾਡੇ ਪਾਕਿਸਤਾਨ ਦੀ ਸੁਪਰ ਸਟਾਰ ਇਰਮ ਚੌਧਰੀ, ਜਿਹੜੀ ਕਿ ਇਹ ਵੀਕ ਜਿਹੜਾ ਵਾ ਸਾਡਾ ਸ਼ੁਰੂ ਹੋਇਆ ਸੀ 31 ਤੋਂ 31 ਅਕਤੂਬਰ ਜੀ 31 ਅਕਤੂਬਰ ਤੋਂ ਡਰਾਮਾ ਜਿਹੜਾ ਮਨੋਰਮਾ ਸਿਨੇਮਾ ਸ਼ੁਰੂ ਤੋਂ ਇਸ ਟਾਈਮ ਜਿਹੜਾ ਉਹ ਅਸੀਂ ਕੰਪਲੀਟ ਕਰ ਦਿੱਤਾ। ਡਰਾਮਾ ਆਖਰੀ ਸ਼ੋਅ ਸੀ, ਆਖਰੀ ਸ਼ੋਅ ਤੋਂ ਬਾਅਦ ਜ਼ਰਾ ਮੈਡਮ ਦਾ ਜ਼ਰਾ ਥੋੜ੍ਹਾ ਟਾਈਮ ਲੈਣਾ ਮੇਰੇ ਵਾਸਤੇ ਜ਼ਰੂਰੀ ਸੀ, ਕਿਉਂਕਿ ਕੋਸ਼ਿਸ਼ ਹੁੰਦੀ ਕਿ ਯਾਰ ਜਿਹੜੇ ਮੇਰੇ ਨਾਲ ਆਰਟਿਸਟ ਕੰਮ ਕਰ ਰਹੇ ਨੇ ਉਹਨਾਂ ਦੀਆਂ ਕੁਝ ਚੀਜ਼ਾਂ ਮੈਂ ਤੁਹਾਡੇ ਤੱਕ ਪਹੁੰਚਾਵਾਂ ਅਤੇ ਤੁਸੀਂ ਜਿਹੜੀਆਂ ਮੇਰੇ ਤੱਕ ਪਹੁੰਚਾਓ। ਅਤੇ ਇਰਮ, ਬੜੀ ਖੁਸ਼ੀ ਹੋਈ ਤੁਸੀਂ ਫੈਸਲਾਬਾਦ ਦੇ ਵਿੱਚ ਕੰਮ ਕੀਤਾ, ਬੜੀ ਦੇਰ ਤੋਂ ਬਾਅਦ ਵੈਬ ਤੋਂ ਬਾਅਦ ਕੀਤਾ ਕੰਮ। ਹਾਂਜੀ, ਤਕਰੀਬਨ। ਅਤੇ ਇਸ ਤੋਂ ਪਹਿਲੇ ਕਿੱਥੇ ਕਰਦੇ ਸੀ ਕੰਮ? ਮੈਂ ਘਰਾਂ 'ਚ। ਘਰਾਂ 'ਚ ਕਰਨਾ ਚਾਹੀਦਾ ਸੀ, ਕਿਉਂਕਿ ਘਰਾਂ ਦੇ ਵਿੱਚ ਜਿਹੜਾ ਤੂੰ ਕੰਮ ਕਰ ਜਾਣਾ ਨਾ, ਜਿਹੜੀਆਂ ਘਰਾਂ 'ਚ ਪਹਿਲੇ ਰਹਿਣ ਦੀਆਂ ਉਹ ਨਹੀਂ ਕਰ ਸਕਦੀਆਂ। ਮੈਂ ਗੁਜਰਾਂਵਾਲਾ ਸੀ ਫਿਰ ਉਸ। ਅੱਛਾ, ਤੇ ਇਹਦਾ ਮਤਲਬ ਇੱਕ ਗੁਜਰਾਂਵਾਲੇ 'ਚ ਪਰਫਾਰਮੈਂਸ ਕਰ ਰਹੇ ਸੀ? ਹਾਂਜੀ। ਗੁਜਰਾਂਵਾਲੇ ਦੇ ਵਿੱਚ ਵੀ ਤੇਰੀ ਦੁਨੀਆ ਬੜੀ ਫੈਨ ਹੈ। ਜਿਹੜਾ ਪਿਆਰਾ ਜਿਹੜਾ ਆਦਮੀ ਹੁੰਦਾ ਉਹਨੂੰ ਕਹਿਣਾ ਪੈਂਦਾ ਕੁਛ ਨਾ ਕੁਛ, ਕਿਉਂਕਿ ਤੁਹਾਡੇ ਨਾਲ ਸਾਡਾ ਅੱਛਾ ਵਕਤ ਗੁਜ਼ਰਿਆ। ਬਿਲਕੁਲ। ਔਰ ਇਹਨੂੰ ਹੋਰ ਅੱਛਾ ਹੋ ਸਕਦਾ ਅਗਰ ਤੁਸੀਂ ਚਾਹੋ ਤੇ। ਮੈਨੂੰ ਕਿਉਂ ਲੱਗ ਰਿਹਾ ਕਿ ਤੁਸੀਂ ਸ਼ਰਮਾ ਵੀ ਰਹੇ ਹੋ ਤੇ ਬਦਤਮੀਜ਼ ਵੀ ਹੋ ਰਹੇ ਹੋ? ਸਾਨੂੰ ਇਸ ਗੱਲ ਦੀ ਖੁਸ਼ੀ ਆ, ਕਿਉਂਕਿ ਅਸੀਂ ਜਦੋਂ ਫੀਲਡ 'ਚ ਆਉਣ ਤੋਂ ਪਹਿਲੇ ਨਾ ਇਹ ਚੀਜ਼ਾਂ ਦੇਖੀਆਂ ਨਹੀਂ ਸੀ, ਬੜੀ ਬੜੀ ਦੂਰ ਦੂਰ ਤੱਕ ਨਹੀਂ ਸੀ ਦੇਖੀਆਂ। ਐਡੀ ਤਿਆਰ ਹੋਈ, ਐਡੀ ਫਰੈਸ਼ ਔਰਤ ਸਾਡੇ ਨਜ਼ਦੀਕ ਨਾ ਆ ਜਾਏਗੀ, ਤੇ ਹੁਣ ਉਹ ਜਿੰਨਾ ਨਜ਼ਦੀਕ ਆ ਗਈ ਹੈ ਤੇ ਉਹ ਬੜੀ ਖੁਸ਼ੀ ਹੁੰਦੀ ਦੇਖ ਕੇ। ਮੈਨੂੰ ਵੀ ਲੱਗ ਰਿਹਾ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਤੇ ਬੇਸਿਕਲੀ ਰਿਹਾਇਸ਼ ਕਿੱਥੇ ਤੁਹਾਡੀ? ਮੇਰੀ ਗੁਜਰਾਂਵਾਲਾ ਰਿਹਾਇਸ਼ ਦੇ ਵਿੱਚ। ਤੁਸੀਂ ਉੱਥੇ ਖੁਸ਼ ਹੋ ਗੁਜਰਾਂਵਾਲੇ? ਅਲਹਮਦੁਲਿਲਾ, ਬਹੁਤ ਖੁਸ਼। ਅੱਛਾ ਜੀ। ਹਾਂਜੀ, ਸ਼ਾਦੀ ਜਿਹੜੀ ਆ ਉਹ ਇਸ ਫੀਲਡ ਦੀ ਬਹੁਤ ਜ਼ਰੂਰੀ ਹੈ। ਮੈਨੂੰ ਕੋਈ ਵਿੱਚ ਛੋਟੀ ਮੋਟੀ ਗੱਲ ਐਸੀ ਆ ਜਾਂਦੀ ਜਿਹੜੀ ਮੈਨੂੰ ਨਹੀਂ ਅੱਛੀ ਲੱਗਦੀ, ਜਿਹੜੀ ਅਗਲੇ ਨੂੰ ਅੱਛੀ ਨਾ ਲੱਗੇ, ਮੀਨਸ ਕਿ ਮੈਂ ਕੰਮ ਨਹੀਂ ਛੱਡ ਸਕਦੀ ਜਿਹਨੇ ਦੇਰ ਤੱਕ ਮੇਰੇ ਪੈਰਾਂ 'ਚ ਦਮ ਹੈ, ਮੇਰੇ ਲੱਕ 'ਚ ਲਚਕ ਹੈ। ਹਾਏ ਹਾਏ, ਤੇ ਲਚਕ ਜਿਹੜੀ ਤੇਰੇ ਵਿੱਚ ਹੈ ਉਹਨੇ ਤੈਨੂੰ ਛੱਡਣ ਹੀ ਨਹੀਂ ਦੇਣਾ। ਦੰਦਲ ਪੈ ਜਾਂਦੀ ਤਾਂ ਤੇ ਉਹ ਮੇਰੇ ਕਹਿਣ ਦਾ ਮਤਲਬ ਹੈ ਕਿ ਕੁਝ ਐਸੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਉਹ ਕੰਪਰੋਮਾਈਜ਼ ਨਹੀਂ ਹੁੰਦੀਆਂ ਲਾਈਫ 'ਚ, ਬਾਅਦ 'ਚ ਜਾ ਕੇ ਬੜਾ ਡਿਸਟਰਬ ਹੁੰਦਾ ਬੰਦਾ। ਤਿੰਨ ਸ਼ਾਦੀਆਂ ਮੈਂ ਕਰ ਲਈਆਂ, ਮੇਰੀ ਇੱਕ ਰਹਿ ਗਈ। ਅੱਛਾ, ਇੱਕ ਚਾਰ ਉਹ ਵੀ ਕਰੋ ਤੁਸੀਂ, ਤਾਂ ਕਿ ਨਾ ਤੁਹਾਡੇ ਕੋਲ ਪੂਰੇ ਜਿਹੜੇ ਨਾ ਲੁੱਡੋ ਖੇਲਣ ਵਾਲੇ ਚਾਰ ਬੰਦੇ ਪੂਰੇ ਹੋ ਜਾਣ, ਅਗਲੇ ਗੇਮ ਦੇ ਉੱਤੇ ਤੁਹਾਨੂੰ ਲਾਇਆ ਕਰਨ। ਮੈਨੂੰ ਪਿਆਰ ਨਹੀਂ, ਪਿਆਰ ਹੈ ਮੈਨੂੰ ਪਿਆਰ ਸਾਰੇ ਨਾਲੇ, ਕਿਉਂਕਿ ਸਾਰੇ ਆਰਟਿਸਟ ਬਹੁਤ ਅੱਛੇ ਨੇ, ਫੀਮੇਲ ਜਾਂ ਮੇਲ? ਨਹੀਂ, ਮੇਲ ਦੀ ਮੈਂ ਤੁਹਾਡੇ ਕੋਲ ਬਾਅਦ ਵਿੱਚ, ਫੀਮੇਲ ਜਿਹੜੀਆਂ ਨੇ, ਫੀਮੇਲ ਸਾਰੀਆਂ ਅੱਛੀਆਂ ਨੇ, ਮੇਰੀਆਂ ਅੱਛੀਆਂ ਫਰੈਂਡਸ ਵੀ ਨੇ, ਬਹੁਤ ਅੱਛੀਆਂ ਡਾਂਸਰਾਂ ਵੀ ਨੇ। ਮੁਤਾਸਰ ਕਿਤੋਂ ਮੈਡਮ ਨਰਗਸ ਹੋ? ਮੈਡਮ ਨਰਗਸ ਤੇ ਫਿਰ ਜ਼ਾਹਰ ਹੈ ਉਹ ਤੇ ਇੱਕ ਵੈਸੇ ਹੀ ਮੁਤਾਸਰ ਕਰਦੇ ਨਾਲੇ ਨੇ, ਉਹਨਾਂ ਦਾ ਨਾਮ ਹੀ ਮੁਤਾਸਰ ਹੋਣਾ, ਉਹਨਾਂ ਦਾ ਨਾਮ ਹੀ ਮਾਸ਼ਾਅੱਲਾ, ਉਹਨਾਂ ਵਰਗਾ ਕੋਈ ਹੋ ਹੀ ਨਹੀਂ ਸਕਦਾ। ਲੇਕਿਨ ਜਿਹੜਾ ਮੈਨੂੰ ਕਹਿੰਦੇ ਨੇ ਕਿ ਯਾਰ ਇਹ ਬੜਾ
ਮੈਂ ਉਹਦਾ ਕੰਮ ਵੇਖ ਕੇ ਆਈ ਹਾਂ ਹਾਂਜੀ ਉਹ ਸਿਦਰਾ ਨੂਰ ਤੇ ਮੈਡਮ ਨੇਹਾ ਲਈ ਮੇਰੀ ਬਾਜੀ ਵਾ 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 ਅੱਛਾ ਨੇਹਾ ਜਿਹੜੀ ਹੈ ਨਾ ਉਹਦਾ ਤੁਹਾਡੇ ਚੋਂ ਅੰਗ ਵੀ ਮਾੜਾ ਜਿਹਾ ਨਾ ਇਸ ਤਰ੍ਹਾਂ ਲੱਗਦਾ ਕਿ ਵਾਕਈ ਸਾਡੇ ਅੰਗ ਵਿੱਚ ਮਸਤੀ ਤੁਹਾਡੇ ਕੋ ਸਟਾਈਲ ਸਟੈਪ ਜਿਹੜੇ ਇਸ ਤਰ੍ਹਾਂ ਦੇ ਨੇ ਕਿ ਜਿਹੜੀ ਅਸੀਂ ਹਮੇਸ਼ਾ ਹੀ ਦੁਨੀਆ ਤੋਂ ਚੇਂਜ ਕੰਮ ਕੀਤਾ ਦੰਦਲੇ ਪਾਈ ਜਿਹਨੂੰ ਵੀ ਪਾਈ ਵੈਰੀ ਗੁੱਡ ਜਿਵੇਂ ਇੱਥੇ ਪਾਈ ਆ ਦੇਖੋ ਲਾਈਟ ਸਾਡੀ ਜਿਹੜੀ ਇਹ ਚਲੀ ਗਈ ਸੀ ਤੇ ਹੁਣ ਦੁਬਾਰਾ ਆ ਗਈ ਹੈ ਇਹ ਸਾਨੂੰ ਕਿਉਂ ਦੇ ਰਹੇ ਨੇ ਕਿ ਨਿਕਲ ਜਾਓ ਇਹ ਕਿਉਂ ਹੈ ਇਹ ਮਕਸਦ ਹੈ ਕਿ ਕਿਉਂਕਿ ਜੀ ਡਰਾਮੇ ਤੋਂ ਬਾਅਦ ਜਿਹੜੀ ਵੀਡੀਓ ਬਣਾ ਰਹੇ ਆ ਤੇ ਉਹ ਵੀਡੀਓ ਜਿਹੜੀ ਬਾਅਦ ਵਿੱਚ ਬਣਾਉਣੀ ਨਾ ਫਿਰ ਉਹਦੇ ਵਿੱਚ ਪ੍ਰੋਬਲਮ ਹੁੰਦੀ ਨਾ ਥੀਏਟਰ ਲਾਈਨ ਹੈ ਨਾ ਮੈਂ ਤੁਹਾਨੂੰ ਕਿਹਾ ਸੀ ਘਰ ਆ ਜਾਓ ਤੁਸੀਂ ਆਪ ਤੇ ਕੋਈ ਨਹੀਂ ਅਸੀਂ ਘਰ ਵੀ ਤੁਹਾਡੇ ਕੋ ਆਵਾਂਗੇ ਲੇਕਿਨ ਤੁਹਾਡੀ ਬਾਜੀ ਕੋ ਵੀ ਆਵਾਂਗੇ ਬਾਜੀ ਇਹਨਾਂ ਦੀ ਨੇਹਾ ਜਿਹੜੀ ਆ ਨਾ ਉਹ ਬੜੀ ਅੱਛੀ ਇਹਨਾਂ ਦੀ ਬਾਜੀ ਵੇਖਣ ਵਾਲੀ ਹੈ ਇਹਨਾਂ ਦੀ ਬਾਜੀ ਇਸ ਟਾਈਮ ਸੋਸ਼ਲ ਮੀਡੀਆ ਤੇ ਛਾਈ ਪਈ ਹੈ ਇੱਕ ਮਿੰਟ ਵੀ ਫੇਸਬੁੱਕ ਤੋਂ ਪਰੇ ਨਹੀਂ ਹੁੰਦੀ ਉਹ ਬਸ ਉਹ ਨਾ ਦਮ ਕਰਾਈ ਤੇ ਉਹ ਹੁਣ ਪਹਿਲੇ ਤਸਵੀਰ ਉਹਦੀ ਆਉਂਦੀ ਹੁੰਦੀ ਸੀ ਪੂਰੀ ਅੱਛਾ ਹੁਣ ਮੈਂ ਉਹਦੀ ਜਦੋਂ ਵੀ ਵੀਡੀਓ ਦੇਖ ਰਿਹਾ ਨਾ ਤਾਂ ਉਹਦੇ ਸਿਰਫ ਇੰਨੇ ਲਿਪਸ ਆ ਰਹੇ ਨੇ ਕੱਲੇ ਮੇਰੀ ਬਾਜੀ ਅੱਜ ਕੱਲ ਸੂਫੀ ਹੋਈ ਹੈ ਅੱਛਾ ਹੁਣ ਅੱਖਾਂ ਘੱਟ ਦਿਖਾਉਣ ਦੀ ਲਿਪਸ ਕੱਲੇ ਆ ਰਹੇ ਨੇ ਕਦੀ ਇੱਥੋਂ ਕਾ ਰਹੀ ਕਦੀ ਕੱਟ ਕੇ ਆ ਉਹ ਨਾ ਜਗ੍ਹਾ ਜਗ੍ਹਾ ਦਿਖਾ ਰਹੀ ਕਿ ਦੇਖੋ ਮੈਂ ਹਰ ਜਗ੍ਹਾ ਤੋਂ ਮੈਂ ਪਰਫੈਕਟ ਹੀ ਨਹੀਂ ਹੈ ਉਹ ਪਰਫੈਕਟ ਪੂਰੇ ਪੈਰਾਂ ਤੇ ਹੈ ਮੈਨੂੰ ਮੈਂ ਤੁਹਾਨੂੰ ਦੱਸਣਾ ਮੇਰਾ ਪਹਿਲਾ ਡਰਾਮਾ ਮੇਰੀ ਪੈਰਾਂ ਦੀ ਪੱਕੀ ਪੈਰਾਂ ਦੀ ਪੱਕੀ ਤੇਰੇ ਮੇਰੀ ਬਾਜੀ ਹੈ ਸੱਚੀ ਬਿਲਕੁਲ ਪੈਰਾਂ ਦੀ ਪੱਕੀ ਹੈ ਨਹੀਂ ਜੀ ਨਹੀਂ ਮੇਰੀ ਬੜੀ ਅੱਛੀ ਦੋਸਤ ਹੈ ਮੇਰੀ ਭੈਣ ਹੈ ਅੱਲਾ ਪਾਕ ਉਹਨੂੰ ਜ਼ਿੰਦਗੀ ਤੰਦਰੁਸਤੀ ਦੇ ਅਸੀਂ ਦੋਵਾਂ ਨੇ ਟਾਈਮ ਇੰਨਾ ਜ਼ਿਆਦਾ ਸਪੈਂਡ ਕੀਤਾ ਨਾ ਕਿ ਉਹ ਮਤਲਬ ਅਸੀਂ ਜਿੱਥੇ ਵੀ ਜਾ ਕੇ ਖੜੇ ਹੋਏ ਹੀ ਇਹਨਾਂ ਨੇ ਜਾ ਰਹੇ ਹੋ ਜਾਂ ਤਾਂ ਉਹਦਾ ਕਰ ਰਹੀ ਆ ਉਹਦਾ ਕਰ ਰਹੀ ਤੇ ਜਾਂ ਪਤਾ ਨਹੀਂ ਕੀ ਕਰ ਰਹੀਆਂ ਨੇ ਇਹ ਕੁਝ ਕਰ ਰਹੀਆਂ ਨੇ ਮੇਰਾ ਨੇਹਾ ਨਾਲ ਬੜਾ ਅੱਛਾ ਤਾਲੁਕ ਰਿਹਾ ਕਿਉਂਕਿ ਇਹ ਤੁਹਾਨੂੰ ਮੈਂ ਬਤਾਈ ਅੱਛਾ ਤਾਲੁਕ ਇਦਾਂ ਦਾ ਕਿ ਸ਼ੋਅ ਬਿਜ਼ਨਸ ਦੇ ਵਿੱਚ ਨਾ ਮੈਂ ਅੱਜ ਤੋਂ ਕਮ ਸੋ ਕਮ ਤੁਹਾਨੂੰ ਕੋਈ 12 ਸਾਲ ਦੀ ਗੱਲ ਦੱਸ ਰਿਹਾ 12 ਸਾਲ ਪਹਿਲੇ ਉਹ ਮੈਡਮ ਜਿਹੜੇ ਸਟਾਰ ਸੀ ਉਸ ਡਰਾਮੇ ਦੇ ਵਿੱਚ ਤੇ ਮੈਂ ਇੱਕ ਸਟਾਰ ਦੀਆਂ ਐਂਟਰੀਆਂ ਕਰਨ ਵਾਲਾ ਸੀ ਤੇ ਯਕੀਨ ਕਰੋ ਕਿ ਮੈਂ ਪਹਿਲੇ ਦੇਣੀ ਨਾ ਇਹਨਾਂ ਨੇ ਇਹਨਾਂ ਤੇ ਕੋਈ ਗੱਲ ਕਰ ਦਿੱਤੀ ਤੇ ਮੈਨੂੰ ਆ ਫੀਲ ਹੋਇਆ ਕਿ ਯਾਰ ਮੈਂ ਗੱਲ ਨਾ ਬਹੁਤ ਇਹਨਾਂ ਨੂੰ ਗਲਤ ਕਰ ਦਿੱਤੀ ਆ ਉਹ ਗੁੱਸਾ ਨਹੀਂ ਕਰਦੀ ਤੇ ਉਹਨੇ ਲੇਕਿਨ ਉਹਨਾਂ ਨੇ ਜਦੋਂ ਬਾਅਦ ਵਿੱਚ ਮੈਨੂੰ ਉਹਨਾਂ ਨੇ ਰਿਲੈਕਸ ਦੱਸਿਆ ਨਾ ਕਿ ਯਾਰ ਕੋਈ ਬਾਤ ਨਹੀਂ ਤੂੰ ਕਰ ਸਕਦੇ ਹੋ ਯਾਰ ਕੋਈ ਬਾਤ ਨਹੀਂ ਖੁੱਲ ਕੇ ਕਰੋ ਕੰਮ ਮੇਰਾ ਇੰਨਾ ਹੌਸਲਾ ਵਧਿਆ ਨਾ ਮੈਂ ਫਿਰ ਖੁੱਲ ਕੇ ਕੰਮ ਕੀਤਾ ਸਾਰਾ ਲਵ ਯੂ ਨੇਹਾ ਮਿਸ ਯੂ ਸੋ ਮਚ ਆਏ ਨੇਹਾ ਤੈਨੂੰ ਅਸੀਂ ਬੜੇ ਮਿਸ ਕਰ ਰਹੇ ਹਾਂ ਨੇਹਾ ਤੂੰ ਵੀ ਸਾਨੂੰ ਕਿਤੇ ਇੱਕ ਵਾਰੀ ਕਿਤੇ ਉਦਾਂ ਦਾ ਮਿਸ ਕਰ ਦੇਵੇਂ ਨਾ ਜਿੱਦਾਂ ਦਾ ਪਹਿਲੇ ਇੱਕ ਵਾਰੀ ਮਿਸ ਕੀਤਾ ਸਾਨੂੰ ਤੂੰ ਦੇਖਿਆ ਮੈਂ ਤੇਰੇ ਕਿਹਾ ਸੀ ਆਪਣੇ ਨਾਲ ਮਿਸ ਨਾ ਕਰ ਰਹੇ ਮਿਸ ਮਿਸ ਹੋ ਗਈ ਫੈਸਲਾਬਾਦ ਵਿੱਚ ਬੜੇ ਦੁਨੀਆ ਨਾਲ ਪਿਆਰ ਕਰਦੇ ਹਾਂ ਹਾਂਜੀ ਬਿਲਕੁਲ ਕਿਉਂ ਨਹੀਂ ਆ ਤੁਸੀਂ ਹੁਣ ਇਸ ਤਰ੍ਹਾਂ ਦਾ ਕੰਮ ਕਰਦੇ ਫੈਸਲਾਬਾਦ ਬਹੁਤ ਲੱਕੀ ਹੈ ਮੇਰੀ ਬਾਜੀ ਲਈ ਤੇਰੀ ਬਾਜੀ ਲਈ ਤੁਹਾਡੇ ਵਾਸਤੇ ਵੀ ਲੱਕੀ ਆ ਤੁਸੀਂ ਜਿਸ ਤਰ੍ਹਾਂ ਦਾ ਕੰਮ ਕਰਕੇ ਚੱਲੇ ਹੋ ਨਾ ਤੇ ਮੈਂ ਕਹਿੰਨਾ ਬੜੀ ਅੱਛੀ ਗੱਲ ਆ ਤੁਸੀਂ ਦੁਬਾਰਾ ਵੀ ਆਓ ਫੈਸਲਾਬਾਦ ਦੇ ਵਿੱਚ ਕੰਮ ਕਰੋ ਮੈਂ ਤਕਰੀਬਨ ਸ਼ਾਇਦ 1 ਸਾਲ ਬਾਅਦ ਵਾਪਸ ਆਈ ਨਾ 1 ਸਾਲ ਬਾਅਦ ਸੇਮ ਵੀਕ ਅਸੀਂ 1 ਸਾਲ ਪਹਿਲੇ ਇੱਥੇ ਸੀ ਅਸੀਂ ਮੇਰੇ ਘਰ ਇਕੱਠੇ ਹੀ ਸੀ ਨਾ ਨਾਲ ਦੇ ਥੀਏਟਰ ਦੇ ਵਿੱਚ ਕੀਤਾ ਸੀ ਐਸੇ ਥੀਏਟਰ ਇਸੇ ਥੀਏਟਰ ਜਿੱਥੇ ਲੇਕਰ ਤੁਸੀਂ ਪੂਰਾ ਵੀਕ ਨਹੀਂ ਸੀ ਕੀਤਾ ਮੈਂ ਚਲੀ ਗਈ ਸੀ ਤੁਸੀਂ ਚਲੇ ਜਾਂਦੇ ਹੋ ਤੁਸੀਂ ਪੂਰਾ ਵੀਕ ਵੀ ਦਰਸਲ ਉਹ ਤੁਹਾਨੂੰ ਪਤਾ ਹੈ ਕਿਉਂ ਗਈ ਸੀ ਕਾਫੀ ਵਜ੍ਹਾ ਜਿਹੜੀਆਂ ਬਣ ਜਾਂਦੀਆਂ ਨੇ ਵਜੂਹਾਤ ਜਿਹੜੀਆਂ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਕੋ ਦੰਦਲੇ ਪੜ ਜਾਂਦੀ ਤੇ ਗੱਲ ਇਹ ਆ ਕਿ ਐਸੀ ਸਿਸਟਮ ਐਕਟਰ ਐਸੀ ਆ ਕਿ ਵਾਕਈ ਪਰੇਸ਼ਾਨ ਕਰ ਦਿੰਦੇ ਬੰਦੇ ਨੂੰ ਇਹਦੇ ਨਾਲ ਜਿਹੜਾ ਕੰਮ ਕਰਨ ਵਾਲੀਆਂ ਨੇ ਨਾ ਉਹਨਾਂ ਨੂੰ ਵੀ ਇੱਕ ਵਾਰੀ ਪਰੇਸ਼ਾਨੀ ਹੋ ਜਾਂਦੀ ਕਿ ਯਾਰ ਇਹਦੇ ਨਾਲ ਕੰਮ ਕਰਨਾ ਕਿਦਾਂ ਕਿਉਂਕਿ ਕੰਮ ਦੀ ਪੱਕੀ ਪੈਰਾਂ ਦੀ ਪੱਕੀ ਪਹਿਲੇ ਮਿਊਜ਼ਿਕ ਅੱਛਾ ਤੇ ਹੁਣ ਇਹਦਾ ਮਤਲਬ ਆ ਵੀ ਕਿ ਤੁਸੀਂ ਸ਼ੋਅ ਬਿਜ਼ਨਸ ਚ ਕੋਈ ਨਹੀਂ ਕਦੇ ਕਿਸੇ ਨਾਲ ਲਗਾਓ ਹੋਇਆ ਨਹੀਂ ਮੇਰਾ ਨਹੀਂ ਜਾਂ ਅੱਜ ਤੋਂ ਕਿਸੇ ਨੂੰ ਅੱਜ ਤੋਂ ਹੋਇਆ ਹੋਵੇ ਕਿਸੇ ਨੂੰ ਤਾਂ ਜ਼ੇਨ ਬਣਿਆ ਹੋਵੇ ਸੂਟ ਅੱਛਾ ਲੱਗ ਰਿਹਾ ਤੁਹਾਨੂੰ ਕਾਲਾ ਲੇਕਿਨ ਮੈਨੂੰ ਨਹੀਂ ਹੋਇਆ ਤੁਹਾਡੇ ਕੀ ਕਰਾਂ ਮੈਂ ਬੜੀ ਕੋਸ਼ਿਸ਼ ਕੀਤੀ ਹੈ ਹਰ ਲਿਹਾਜ਼ ਨਾਲ ਮੈਂ ਵੀਡੀਓ ਦੇ ਨਾਲ ਨਾ ਕਿਸ ਕਾਫੀ ਲੜਕੀਆਂ ਨਾਲ ਬਣਾ ਕੇ ਨਾ ਮੈਂ ਕੋਸ਼ਿਸ਼ ਕੀਤੀ ਹੈ ਕਿ ਯਾਰ ਮੈਂ ਕਿਸੇ ਤਰੀਕੇ ਨਾਲ ਕਦੀ ਤੇ ਕਿਤੇ ਬੰਦਲ ਪਾਵਾਂਗਾ ਕਿਸੇ ਦਾ ਮੇਰੇ ਤੇ ਕਹਿ ਦੇਣ ਕਿ ਵੈਰੀ ਗੁੱਡ ਨਾਈਸ ਆਪ ਬੜੇ ਖੁਸ਼ ਤੁਸੀਂ ਆਪ ਬਹੁਤ ਅੱਛੇ ਹੋ ਮਾਸ਼ਾਅੱਲਾ ਅੱਛੇ ਐਕਟਰ ਹੋ ਅੱਛੇ ਕੰਮ ਕਰ ਰਹੇ ਹੋ ਔਰ ਤੁਹਾਡੇ ਤੇ ਵੈਸੇ ਹੀ ਬੜੀ ਦੁਨੀਆ ਫੈਨ ਹੈ ਮੇਰਾ ਬੌਸ ਓਏ ਓਏ ਬਕਲਮ ਖੁਦ ਦਾ ਬੌਸ ਮੂਨਵਾਨ ਤੁਹਾਡੇ ਬੜਾ ਫੈਨ ਹੈ ਔਰ ਸਪੈਸ਼ਲ ਉਹਨਾਂ ਨੇ ਮੈਨੂੰ ਕਦੀ ਕਿਸੇ ਦਾ ਨਹੀਂ ਕਿਹਾ ਉਹਨਾਂ ਨੇ ਮੈਨੂੰ ਕਿਹਾ ਜੀ ਇਰਮ ਯਾਰ ਰਾਸ਼ਦ ਯਾਰ ਕਮਾਲ ਐਕਟਰ ਹੈ ਯਾਰ ਕਮਾਲ ਮੈਂ ਕਿਹਾ ਲੇਕਿਨ ਨਹੀਂ ਲੇਕਿਨ ਮੈਂ ਮੰਨੇ ਨਹੀਂ ਉਹ ਹਾਂ ਲੇਕਿਨ ਤੁਸੀਂ ਆਪਣੇ ਹਿਸਾਬ ਨਾਲ ਕਹਿ ਰਹੇ ਸੀ ਆਪਣੇ ਹਿਸਾਬ ਨਾਲ ਕਹਿ ਰਹੇ ਸੀ ਕਿਉਂਕਿ ਤੁਹਾਨੂੰ ਕਮਾਲ ਜਿਹੜਾ ਲੱਗਦਾ ਇਹਨਾਂ ਬੰਦਾ ਉਹ ਕਿਸੇ ਗੱਲ ਨਾਲ ਕਮਾਲ ਬਾਕੀ ਮਾਸ਼ਾਅੱਲਾ ਬਹੁਤ ਅੱਛਾ ਕੰਮ ਕਰ ਰਿਹਾ ਔਰ ਖੁਸ਼ੀ ਹੁੰਦੀ ਹੈ ਕਿ ਯਾਰ ਆਪਣੇ ਜਿਹੜੇ ਆਰਟਿਸਟ ਨੇ ਆਪਣੇ ਕੁਲੀਗ ਨੇ ਆਪਣੇ ਦੋਸਤ ਨੇ ਅੱਛਾ ਕੰਮ ਕਰਨ ਨੂੰ ਮਜ਼ਾ ਆਉਂਦਾ ਹੈ ਹਾਂਜੀ ਅੱਛੇ ਕੰਮ ਦਾ ਵਾਕਈ ਮਜ਼ਾ ਆਉਂਦਾ ਬਹੁਤ ਜ਼ਿਆਦਾ ਆਉਂਦਾ ਅੱਛੇ ਕੰਮ ਦਾ ਜਿਹੜਾ ਉਹ ਬੰਦਾ ਵਿਹਲਾ ਹੋ ਕੇ ਕੰਮ ਕਰੇ ਅੱਛਾ ਜੀ ਤੇ ਬੜੀ ਖੁਸ਼ੀ ਹੋਈ ਰਮ ਆਪਸੇ ਬਾਤੇ ਕਰਕੇ ਥੈਂਕ ਯੂ ਸੋ ਮਚ ਲੇਕਿਨ ਆਪਸੇ ਬਾਤੇ ਤਾਂ ਬਹੁਤ ਜ਼ਿਆਦਾ ਕਰਨੀ ਚਾਹਤਾ ਹੂੰ ਲੇਕਿਨ ਮੈਂ ਮੇਰੇ ਪਾਸ ਟਾਈਮ ਜੋ ਹੈ ਜੋ ਆਪਕੇ ਪਾਸ ਵੀ ਨਹੀਂ ਹੈ ਨਹੀਂ ਮੇਰੇ ਪਾਸ ਤਾਂ ਹੈ ਲੇਕਿਨ ਥੀਏਟਰ ਵਾਲੇ ਨੇ ਕੱਢ ਦਿੱਤਾ ਥੀਏਟਰ ਐਸ ਤਾਂ ਅਸੀਂ ਐਸ ਤਾਂ ਅਸੀਂ ਕੱਲੇ ਹੀ ਬੈਠੇ ਆ ਥੀਏਟਰ ਦੇ ਵਿੱਚ ਐਸ ਲੱਗਦਾ ਸਾਨੂੰ ਥੀਏਟਰ ਦਸਾਇਆ ਤੇ ਉਹ ਮੈਨੂੰ ਇਹ ਵੀ ਬਾਹਰੋਂ ਤਾਲਾ ਲਾ ਕੇ ਨਾ ਚਲੇ ਜਾ
ਲਓ ਜੀ ਸ਼ੁਕਰੀਆ ਸਾਰੇ ਰਾਸ਼ਿਦ ਸਾਹਿਬ ਦਾ ਚੈਨਲ ਸਬਸਕ੍ਰਾਈਬ ਕਰੋ ਬੈਲ ਆਈਕਨ ਔਨ ਰੱਖੋ ਤਾਂ ਕਿ ਸਭ ਤੋਂ ਪਹਿਲੇ ਵੀਡੀਓ ਤੁਸੀਂ ਵੇਖੋ ਪੂਰਾ ਵੀਡੀਓ ਵੇਖਿਆ ਕਰੋ ਨਹੀਂ ਤਾਂ ਗਨਾਹ ਹੁੰਦਾ ਤੁਹਾਨੂੰ ਸਾਰਿਆਂ ਨੂੰ ਪੂਰਾ ਵੀਡੀਓ ਤੁਹਾਡੀ ਮਿਹਰਬਾਨੀ ਜਰਾ ਦਿਲ ਨਾਲ ਦੇਖਿਆ ਕਰੋ ਜਰਾ ਅੱਗੇ ਵੀ ਭੇਜਿਆ ਕਰੋ ਕਿਉਂਕਿ ਹਾਂ ਸ਼ੇਅਰ ਵੀ ਕਰਿਆ ਕਰੋ ਜਰਾ ਗੱਲ ਕਿਹੜੀ ਆ ਕਿ ਕਿਹੜੋ ਜਾ ਕੇ ਲਓ ਜਰਾ ਥੈਂਕ ਯੂ ਸ਼ੁਕਰੀਆ ਓਕੇ ਜੀ ਲਾ ਇਰਮ ਥੈਂਕ ਯੂ ਥੈਂਕ ਯੂ ਸੋ ਮਚ